مدنيا بأخيه يسد الله ومسمى بأليا وبنوها بتولين بولدتها والسبتها والشبلها هما ونجل زكيما بسجاد باب الباكر والصادق حق اللما بموسى ورزا وتقيان ونقيان واو بزلس کرے والحجا تلقان بالحق الذي يزرم مشايف بحكم زلين بتقبل بقبولين حسن ربا دعانا بعلينا بعلي يا صاحب زمان وادركنا بحق دم الله فضل الشهداء اللهم صل على محمد وآل محمد صلوا نعرہ تکبیر نعرہ تکبیر نعرہ رسالت نعرہ رسالت نعرہ حیدری نعرہ حیدری صلوات بابا زیب اللہ کائنات دا خالق تو ڈاٹو رایا منظور فرماوے بانیاں دا صفی ماتم وچھایا اپنی بارگاہ وچ قبول فرماوے ہر مومن موالی نو مولا ہر تکلیف پریشانی تو محفوظ فرمائے میں حقیر دی ڈیوٹی اپنی بارگاہ وچ قبول فرماوے ساڑھے بارویں ہادی دا جل ظہور فرماوے علی کے فضائل کہاں کہاں رکھوں علی کے فضائل کہاں کہاں رکھوں دل و دماغ کی یارو دکان چھوٹی ہے سلامت رکھ مولا حسین تو سلامت رکھے علی کے فضائل کہاں کہاں رکھوں دل و دماغ کی یارو دکان چھوٹی ہے علی کا ذکر ہو بیاں کیسے ذاکر سے علی کا ذکر بڑا ہے زبان چھوٹی ہے سلامت مولا حسین پر سلامت رکھے سخی بادشاہ تو رنگ لگ جی میں بسم اللہ جی جی میں بسم اللہ کروں جی بسم اللہ کروں او بچن مومن اگر ناراض نہ ہو وہ ایتھے سامنے آ بندے ایک ماحول بن رہی سی ایڈا فوٹ فوٹ ادھوں ہوا ادھے ہوا ہو سائن راضی ہونے مولا تھوڑی زندگیاں دراز فرماوے سلامت رہو بھائی منکر کو گزرنے کی یہاں تاب نہیں ہے منکر کو گزرنے کی یہاں تاب نہیں ہے ماتھے کا نشان اتنا نایاب نہیں ہے ادائے ہے بغض علی دل میں تو پڑھ لاکھ نمازیں یہ بغض کا دھبا ہے محراب نہیں ہے سلامت رہو زندگی دراز رہو مولا حسین تو سلامت رہو سخی بادشاہ تو رنگ لاوے بغیر حب علی جو بھی اذان دیتا ہے بغیر حب علی جو بھی اذان دیتا ہے خدا کے گھر میں جھوٹا بیان دیتا ہے وعدہ علی کے فضائل کب تک چھپاؤ گے لوگو جس کی گواہی پورا قرآن دیتا ہے
ਜ਼ਿੰਦਗੀ ਵਧ ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ ਸਲਵਾਤ ਬਾਵਾ ਜ਼ੇ ਬੁਲੰਦ ਪੜੋ أعوذ بالله من الشيطان الرجيم بسم الله الرحمن الرحيم الحمد لله رب العالمين الصلاة والسلام على أشرف الأنبياء والمرسلين الصلوات وخاتم وَمَأَرْسَلْنَاكَ إِلَّا رَحْمَةً لِلْعَالَمِينَ صَلَوَاتُ عابد کو رات روح گئے دربار شام بسم اللہ اللہ بھمستے رہو سلامت رہو سوائے غم میں حسین دے کوئی غم نہ ویکھو نہ بسم اللہ کرا میں بسم اللہ کرا میں بسم اللہ کرا میں بسم اللہ کرا عابد کو رات روح گئے دربار شام واہ بھائی واہ واہ بھائی واہ نہ ہو میں آشام نہ رلنا علی دیا دیا جینا پر بابا جینا پر جی بسم اللہ کرم تنگ جائے وہ بازار شام واہ بھائی واہ واہ بھائی واہ بسم اللہ میں نہ کراں بابا میں نہ کراں جی میں بسم اللہ کراں جی بسم اللہ کراں سلامت رہو بھائی ਜ਼ਿੰਦਗੀ ਸਾਰੀ ਵੋ ਨਿਰਵਾਰ ਸ਼ਾਮ ਵਾਹ ਭਾਈ ਵਾਹ ਵਾਹ ਭਾਈ ਵਾਹ ਬਿਸਮਿਲ੍ਲਾ ਮੈਂ ਬਿਸਮਿਲ੍ਲਾ ਕਰਾਂ ਸਲਾਮਤ ਰਹੋ ਭਾਈ ਬਿਸਮਿਲ੍ਲਾ ਕਰਾਂ ਹੁਸੈਨ ਦੀਦੀ ਉਹ ਕਿਉਂ ਪਿਆਸਾ ਕੋਂਦਾ ਹੈ ਦਸਤਾ ਸਹੀ ਮੇਰੇ ਪਿਓ ਦੀ ਕਹੀ ਗੱਲ ਵਾਹ ਭਾਈ ਵਾਹ ਵਾਹ ਭਾਈ ਵਾਹ ਬਿਸਮਿਲ੍ਲਾ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਸਾਈਂ ਰਾਜ਼ੀ ਹੋਈ ਹੁਸੈਨ ਦੀ ਮਾਂ ਰਾਜ਼ੀ ਹੋਈ ਜੀ ਬਿਸਮਿਲ੍ਲਾ ਕਰਾਂ ਹੋ
ਤੂੰ ਹੁਸੈਨ ਦੀ ਧੀਏ ਵਾ ਕਿਉਂ ਪਿਆਸਾ ਪਾਉਂਦਾ ਹੈ ਦੱਸਦਾ ਸਹੀ ਮੇਰੇ ਪਿਓ ਦੀ ਕਹੀ ਗੱਲ ਜਿਤਨੇ ਮੋਮਿਨ ਹੁਸੈਨ ਦੀ ਮਾਨ ਮਕਾਨ ਡਿਵਣ ਆਇਆ ਕਦੀ ਘਰ ਰੋਂਦਾ ਟੁਰ ਪਿਆ ਕਰ ਜਿਹੜੀ ਦਿਮਾਗ ਰੋਂਦਾ ਟੁਰਿਆ ਲੋਕ ਪੁੱਛਣੀ ਕਿਉਂ ਅਧਰੋਂਦਾ ਰੋਕ ਆਖੀ ਉਸ ਗਰੀਬ ਨੂੰ ਅਧਰੋਂਦਾ ਜਿਹਦੀ ਲਾਸ਼ ਤੇ ਬਹਿਣਾ ਨਹੀਂ ਰੁਣੀਆ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਨਹੀਂ ਰੋਣ ਆਉਂਦਾ ਅਕਬਰ ਦੀ ਜਵਾਨੀ ਨੂੰ ਨਾ ਰੋ ਹੁਸੈਨ ਦੀਆਂ ਤੇਰਾ ਜ਼ਰਬਾਂ ਨਾ ਰੋ ਅੱਬਾਸ ਅੱਬਾਸ ਨਾ ਰੋ ਮਗਰ ਮਿੰਨਤ ਕਰੇ ਸਾਂ ਜਦ ਅਲੀ ਦੀ ਧੀ ਦੇ ਬੁਰਕੇ ਦੀ ਗੱਲ ਆਵੇ ਜ਼ਰੂਰ ਨਾ ਕਰ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਜਦੋਂ ਤੇਰਾ ਰਾਤ ਰਮਣ ਵਾਲਾ ਇਮਾਮ ਮੱਤਾਂ ਦਵਲੇ ਇੱਕ ਜ਼ਾਦਾਰ ਕਦਮਾਂ ਤੇ ਹੱਥ ਲਾ ਗਿਆ ਤਾਂ ਮੌਲਾ ਹੁਣ ਤਾਂ ਕਰਬਲਾ ਮੁੱਕ ਗਈਏ ਹੁਣ ਕਿਉਂ ਖੂਨ ਰੋਣਾ ਹੈ ਰੋਕਿਆ ਦਾ ਇਨਸਾਫ ਨਾਲ ਦੱਸ ਕਹਿਣਾ ਤੇ ਜਿਹੜੇ ਗਰੀਬ ਵਿਰਾਵੇ ਭੈਣ ਦਾ ਦਾਜ ਬਣਾਈਂਦਾ ਮੈਂ ਰੋਵਾਂ ਨਹੀਂ ਤਾਂ ਕਿਆ ਕਰਾਂ ਯਾਰਾਂ ਲਈ ਰਾਤ ਭੈਣ ਜਗਾ ਗਿਆ ਦੀ ਆਈ ਉੱਠੀ ਵੇਖ ਅਕਬਰ ਦਾ ਕਾਤਲ ਦਾਜ ਲੁੱਟ ਗਈ ਕਦਮਾਂ ਤੇ ਹੱਥ ਲਾ ਗਿਆ ਤੇ ਮੌਲਾ ਨਾਰਾਜ਼ ਨਾ ਹੋ ਤੇ ਦੱਸਾਂ ਤੁਹਾਨੂੰ ਤਕਲੀਫ ਕਿੱਥੇ ਹੋਈ ਸੈਦ ਰੋ ਕੇ ਤਕਲੀਫ ਮੈਨੂੰ ਸ਼ਾਮ ਆਈ ਹੈ ਆਂਦਾ ਕਰਬਲਾ ਭੀਰਾ ਮਾਰੇ ਨੀ ਬਾਬਾ ਮਾਰੇ ਤਕਲੀਫ ਸ਼ਾਮ ਕਿਉਂ ਆਈ ਸੈਦ ਰੋ ਕੇ ਤੇ ਮੁਸਲਮਾਨ ਇਸੇ ਬਾਜ਼ਾਰ ਚ ਮੈਨੂੰ ਉਸ ਜਾਤ ਜ਼ਿਆਦਾ ਖੜਾਇਆ ਹੈ ਜਿੱਥੇ ਪਰਦੇ ਫਰੋਸ਼ ਹੁੰਦੇ ਆ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਹੁਸੈਨ ਰਾਜ਼ੀ ਹੁਣੇ ਹੁਸੈਨ ਦੀ ਮਾਂ ਰਾਜ਼ੀ ਹੁਣੇ ਇਸ ਬਾਜ਼ਾਰ ਚ ਉਹਨਾਂ ਮੁਸਲਮਾਨਾਂ ਮੈਨੂੰ ਇਤਨਾ ਨਹੀਂ ਮਾਰਿਆ ਜਿਤਨਾ ਉਹਨਾਂ ਲੋਕਾਂ ਤੋਂ ਮਰਾਇਆ ਨੇ ਜਿਹੜੇ ਸਾਡੇ ਟੁਕੜਿਆਂ ਤੇ ਬਲਦੇ ਰਹੇ ਭਾਈ ਜਾਨ ਰਾਤ ਰੋਂਦੋ ਆ ਜਦਾਂ ਹਿੰਦਾਂ ਦੇ ਦਰਵਾਜ਼ੇ ਤੇ ਆ ਬੈਠਾ ਰਮਲਾ ਦਾ ਗੁਜ਼ਰ ਹੋਇਆ ਮਾਂ ਦੇ ਕੋਲ ਇਹਨੇ ਕਿਹਾ ਦੀ ਅੰਮਾ ਫਾਖਰਾ ਲਿਬਾਸ ਪਾ ਫਾਖਰਾ ਲਿਬਾਸ ਲਾ ਮੈਲਾ ਪਾ ਆ ਤੈਨੂੰ ਬਾਜ਼ਾਰ ਚ ਮੌਜਾ ਵਿਖਾਵਾਂ ਮਾਂ ਦੀ ਕਿਹੜਾ ਮੌਜਾ ਰੋ ਗਿਆ ਦੀ ਹੁਣ ਵੇਖ ਕੇ ਆਉਂਦੀ ਪਈਆਂ ਇੱਕ ਕਹਿੰਦੀ ਹੈ ਰੋਂਦਾ ਰੱਖੇ ਆਦੀ ਮੈਂ ਤਾਂ ਮਾਗੀਆਂ ਦਾ ਤਮਾਸ਼ਾ ਨਹੀਂ ਵੇਖਣਾ ਤੀੜੇ ਕੇ ਆਦੀ ਗੁਨਾਗਾਰ ਪਈਓ ਨੀ ਉਹਨਾਂ ਨੂੰ ਬਾਗੀ ਨਾਕ ਉਹ ਤਾਂ ਕੋਈ ਐਡੇ ਪਰਦਾਦਾਰ ਚਾਦਰ ਕਾਈ ਨਹੀਂ ਵਾਦੀ ਪਰਦਾ ਆਦੀ ਕਿਵੇਂ ਦਾ ਪਰਦਾ ਆਦੀ ਕਵੇ ਦੀ ਕੰਡ ਤੇ ਮੱਥਾ ਰੱਖੀ ਵਧੀਆ ਜਿਹੜੇ ਪੱਥਰ ਪੈ ਲੱਗਦੇ ਰਹੀ ਕਾਈ ਨਹੀਂ ਆਦੀ ਮੈਂ ਜ਼ਖਮੀ ਆ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਅੰਮਾ ਮੈਂ ਤੈਨੂੰ ਅਗਲੀ ਗੱਲ ਦੱਸਾਂ ਤੂੰ ਕਬਰ ਚ ਰੋਸ ਆਦਾਂ ਕਹਿੰਦੀ ਇਹ ਕਿਹੜੀ ਗੱਲ ਦੱਸਦੀ ਆਦੀ ਇਹ ਕਾਰੀ ਦਮੇ ਬਹੁ ਵੇਖੇ ਪਰ ਬਾਜ਼ਾਰ ਚ ਅਜੀਬ ਕਾਰੀ ਵੇਖਾਈਆਂ ਇਹ ਦੱਸਾਂ ਦਾੜੀ ਕੋਈ ਨਹੀਂ ਨੇਜ਼ੇ ਤੇ ਕੁਰਾਨ ਵਜੇ ਪੜ੍ਹਦੇ ਇੱਕ ਵੱਡਾ ਕਾਰੀ ਹੈ ਜਿਸਲੇ ਉੱਚਾ ਕੁਰਾਨ ਪੜ੍ਹਦਾ ਹੈ ਲੋਕਾਂ ਦਾ ਰਸ ਬਣਦਾ ਹੈ
ਅਗਰ ਉਹ ਛਿੱਕਾ ਬਣੇ ਤੋਂ ਦੀ ਅਗ ਭੈਣੇ ਜਿਹੜੀ ਜ਼ਈਫਾਂ ਦੀ ਕਾਣ ਤੋਂ ਮੱਥਾ ਚੈਂਦੀ ਹੈ ਅੱਕਣ ਮਾਰ ਕੇ ਆਦੀਏ ਉੱਚਾ ਕੁਰਾਨ ਪੜ ਮਤਾ ਭੈਣ ਦਾ ਪਰਦਾ ਬਚਵਾਨੀ ਵਾ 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 ਸਹਿਣ ਰਾਜ਼ੀ ਉਹਨੇ ਹੁਸੈਨ ਦੀ ਮਾਂ ਰਾਜ਼ੀ ਉਹਨੇ ਅੰਮਾ ਮੈਂ ਟੁਰਦੀ ਆ ਉਸ ਕਾਰੀ ਦੇ ਕੋਲ ਗਈਆਂ ਸੰਗ ਜਦ ਪਾ ਕੇ ਆਖਿਆ ਕੁਰਾਨ ਤੋਂ ਸੋਹਣਾ ਪੜਿਆ ਈ ਇਹ ਦੱਸਾਂ ਤੇਰਾ ਨਾਂ ਕੇ ਉਸ ਮੈਨੂੰ ਨਾਂ ਦੱਸਾਇਆ ਮੈਂ ਆਖਿਆ ਬਾਬੇ ਦਾ ਨਾਂ ਦੱਸਾਂ ਬਾਬੇ ਦਾ ਦੱਸਾਂ ਅੱਜ ਮੈਂ ਹੱਥ ਬਣ ਕੇ ਆਖਿਆ ਨਰਾਲ ਨੂੰ ਇਹ ਤੰਮਾ ਦਾ ਨਾਂ ਦੱਸਾਂ ਉਸਲੇ ਅੱਖੀ ਬੰਦ ਕਰ ਕੇ ਰੋਵਣ ਲੱਗ ਗਿਆ ਮੈਂ ਆਖਿਆ ਮਾਂ ਦਾ ਨਾਂ ਕਿਉਂ ਨਹੀਂ ਦੱਸਦਾ ਰੋ ਗਿਆ ਦਈ ਰਮਲਾ ਤੈਨੂੰ ਪਤਾ ਨਹੀਂ ਇਹ ਜਹਾਂ ਚੰਗੀ ਕੋਈ ਨਹੀਂ ਮੈਂ ਆਖਿਆ ਜਹਾਂ ਚੰਗੀ ਨਹੀਂ ਤਾਂ ਮੈਨੂੰ ਇਸ਼ਾਰੇ ਨਾਲ ਦੱਸਾਂ ਰੋ ਗਿਆ ਦਈ ਹਰ ਨਮਾਜ਼ੀ ਨਮਾਜ਼ ਪੜ੍ਹਨ ਤੋਂ ਬਾਅਦ ਇਹਦੇ ਨਾਂ ਦੀ ਤਸਬੀਹ ਪੜ੍ਹਦਾ ਉਹਾ ਮੇਰੀ ਮਾਂ ਮੈਂ ਅੱਗੇ ਮਾਂ ਤਸਬੀਆਂ ਲਈਏ ਧੀਆਂ ਬਾਜ਼ਾਰ ਚ ਪੱਥਰ ਬਣੀਆਂ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਹੱਕਣ ਮਾਰ ਕੇ ਆਦੀ ਅੰਮਾ ਜਲਦੀ ਆ ਉਹ ਰਾਤ ਰੋਣ ਵਾਲਾ ਸਾਡੇ ਦਰਵਾਜ਼ੇ ਤੇ ਆਇਆ ਬੈਠਾ ਅੱਲਾ ਜਾਣਦਾ ਹਿੰਦਾ ਚਾਦਰ ਨਹੀਂ ਸੰਭਲੀ ਚਾਦਰ ਹੱਥਾਂ ਤੇ ਰਹਿ ਗਈ ਸੱਜਾਂ ਦੇ ਕੋਲ ਆ ਕੇ ਆਦੀ ਕਹਿੰਦੀ ਮੇਰਾ ਸਲਾਮ ਹੋਈ ਅੱਖੀ ਦੀ ਰਾਸਾ ਕਰ ਕੇ ਆਦਾ ਲੈ ਕੇ ਸਲਾਮ ਦਾ ਸਮਝੇ ਆਈ ਬੁਰਕਾ ਕਿਉਂ ਨਹੀਂ ਪਾਇਆ ਹਿੰਦਾ ਰੋ ਕੇ ਆਦੀ ਮੈਨੂੰ ਤਾਂ ਬੁਰਕੇ ਆਉਂਦਾ ਉਹ ਤੇਰੀਆਂ ਕੁਛ ਨਹੀਂ ਲੱਗਦੀਆਂ ਜਿਨ੍ਹਾਂ ਦੀ ਚਾਦਰ ਕੋਈ ਨਹੀਂ ਬਾਜ਼ਾਰ ਚ ਪੱਥਰ ਵਧੀਆਂ ਚੱਲੇ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਸੈਦ ਰੋ ਕਿਆ ਦਾ ਸਲਾ ਦੀਏ ਸ਼ਾਮ ਨਰਾਜ਼ ਹੋਵੇ ਤਾਂ ਇੱਕ ਵਾਰੀ ਸਲਾਮ ਵੱਦ ਵਲਾ ਉਸਲੇ ਚਿਹਰਾ ਤਬਦੀਲ ਕਰਕੇ ਆਦੀ ਕਹਿੰਦੀ ਜ਼ਖਮੀ ਨੋਵਿਆ ਮੈਂ ਤੈਨੂੰ ਚਾਬਕ ਮਾਰਾ ਇਸ ਚਾਬਕ ਦਾ ਨਾਮ ਲਿਆ ਉਦੋਂ ਮਸੂਮਾ ਜ਼ਮੀਨ ਤੋਂ ਉੱਠੀ ਹੈ ਛੋਟੇ ਛੋਟੇ ਹੱਥ ਬਣ ਕੇ ਆਦੀ ਮਾਈ ਇਹਨੂੰ ਨਾ ਮਾਰ ਜਿਤਨਾ ਮਾਰ ਨੋਈ ਮੈਨੂੰ ਮਾਰ ਮੈਂ ਤਾਂ ਅੱਗੇ ਦੋ ਬਿਰਾ ਮਰਾਈ ਵਧੀਆਂ ਜੀਂਦਾ ਤੇਰੇ ਘਰ ਤਾਈ ਲਾਇਆਈ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਸੈਦ ਰੋ ਗਿਆ ਦਾ ਹਿੰਦਾ ਅੱਖੇ ਤਾਂ ਤੈਨੂੰ ਕਹਾਣੀ ਸੁਣਾਵਾਂ ਆਦੀ ਸੁਣਾ ਕਹਾਣੀ ਆਦਾ ਇੱਕ ਬਾਦਸ਼ਾਹ ਆਈ ਉਹਦਾ ਇੱਕ ਪੁੱਤਰ ਆਈ ਏਡਾ ਨੱਬੀ ਚਾਈ ਕਲਮ ਪਕੜਿਆ ਹੱਥਾਂ ਤੇ ਛਾਲੇ ਬਣਵਾਉਂਦੇ ਆਏ ਉਸਲੇ ਜਲਦੀ ਨਾਲ ਚਾਦਰ ਚਾਦ ਕਰ ਕੇ ਆਦੀ ਹੈ ਕਈ ਹੋਰ ਸੁਣਾ ਇਹ ਤਾਂ ਮੇਰੇ ਬਾਦਸ਼ਾਹ ਦੀ ਗੱਲ ਹੈ ਆਦਾ ਹੋਰ ਕੜੀ ਸੁਣਾਵਾਂ ਏਡਾ ਗਯੂਰ ਆਈ ਕਨੀਜ਼ਾਂ ਦੀ ਆਵਾਜ਼ ਨਹੀਂ ਸੁਣ ਸਕਦਾ ਉਹਦੀ ਕਮੀਜ਼ ਆਈ ਜਿਹੜੀ ਸੁਬਹ ਸੁਬਹ ਜੁੱਤੀਆਂ ਸਾਫ ਕਰਕੇ ਉਹਨੂੰ ਪਵਾਈਂਦੀ ਆਈ ਉਹ ਗਯੂਰ ਉਹਦੇ ਸਾਰ ਤਰ੍ਹਾਂ ਕੇ ਦੁਆ ਮੰਗਦਾ ਅੱਲਾ ਤੈਨੂੰ ਸਦਾ ਦੀ ਬਣਾਈ ਸੀ ਇੱਕ ਗੱਲ ਯਾਦ ਰੱਖੇ ਕਦਾਈ ਤੇਰੇ ਦਰਵਾਜ਼ੇ ਤੱਕ ਕੋਈ ਕਹਿੰਦੀ ਆਏ ਉਹਨੂੰ ਜਾ ਬਗ ਨਾ ਮਾਰੇ ਹੌਸਲੇ ਕਦਮਾਂ ਤੇ ਜਾਣ ਗਿਆ ਦੀ ਮੈਂ ਭੁੱਲਦੀ ਆ ਯਾ ਤੂੰ ਸਜਾ ਲੈ ਆਦੀ ਮਨ ਮੈਨੂੰ ਸੁਝਾਣ ਵਾ ਮਦੀਨੇ ਨਾ ਗਰੀਬ ਮੈਂ ਸਹਿਣ ਰਾਜ਼ੀ ਹੁੰਦੇ ਹੁਸੈਨ ਦੀ ਮਾਂ ਤੁਹਾਡੀ ਮਕਾਨ ਮਨਜ਼ੂਰ ਫਰਮਾਵੇ ਮੇਰੇ ਭਾਈ ਦਾ ਸਫ਼ੇ ਮਾਂ ਤੋਂ ਵਿਛਾਇਆ ਮੌਲਾ ਮਨਜ਼ੂਰ ਫਰਮਾਵੇ ਹਰ ਮੋਮਿਨ ਮਵਾਲੀ ਨੂੰ ਮੌਲਾ ਹਰ ਤਕਲੀਫ਼ ਪਰੇਸ਼ਾਨੀ ਤੋਂ ਮਹਿਫੂਜ਼ ਫਰਮਾਵੇ ਮੈਂ ਹਕੀਰ ਦੀ ਡਿਪਟੀ ਮਨਜ਼ੂਰ ਫਰਮਾਵੇ ਸਾਡੇ ਬਾਰਵੇਂ ਹਾਦੀ ਦਾ ਜਲ ਜ਼ਹੂਰ ਫਰਮਾਵੇ ਅੱਖਾਂ ਪਹੁੰਚ ਕੇ ਸਲਵਾਂਤ ਬਾਵਾ ਜ਼ੇ ਬੁਲੰਦ ਖੁਸ਼ਕਿਸਮਤ ਹੋਏ ਇਨਸਾਨ ਜਿਹਦਾ ਅਲੀ ਜੀ ਆ ਇਮਾਮ ਹੈ ਅਲੀ ਇਮਾਮ ਸਿਰਫ ਸ਼ੀਆ ਅਤੇ ਸੁਨੀਆ ਦਾ ਨਹੀਂ ਅਲੀ ਇਮਾਮ ਪੂਰੀ ਕਾਇਨਾਤ ਦਾ ਇਮਾਮ
ਅੱਗੋਂ ਹਰ ਕਹਿਣ ਦੇ ਜ਼ਰਫ ਦੀ ਬਾਂਹ 'ਤੇ ਕੋਈ ਮੰਨ ਲਵੇ ਤਾਂ ਵੱਧ ਹੀ ਅਲੀ ਅਲੀ ਹੈ, ਕੋਈ ਨਾ ਮੰਨੇ। ਇਨ੍ਹਾਂ ਦੇ ਬਾਰੇ ਸੋਚਣਾ ਨਹੀਂ ਚਾਹੀਦਾ, ਇਨ੍ਹਾਂ ਨੂੰ ਮੰਨ ਲਵਣਾ ਚਾਹੀਦਾ। ਜਿਹਨੇ ਸੋਚੇ ਉਹ ਸ਼ੈਤਾਨ ਬਣ ਗਏ, ਜਿਹਨੇ ਸਿਰਫ ਮੰਨ ਲਿਆ ਉਹ ਸੁਲੇਮਾਨ ਬਣ ਗਏ। ਇਹਦੇ ਕਰੀਮ ਹਨ, ਇਹਦੇ ਲਜਪਾਲ ਹਨ, ਇਨਸਾਨ ਦੀ ਗੁਰਬਤ ਨਹੀਂ ਲੈਂਦੇ, ਜਾਇਦਾਦ ਨਹੀਂ ਦਿੰਦੇ। ਨਹੀਂ ਅੱਜ ਪਸੰਦ ਆ ਵਣੇ ਕਹੇ ਨੂੰ ਮਾਂ ਚਸ ਦਿੰਦੇ, ਨੀਅਤ ਪਸੰਦ ਆਵੇ ਕਹੇ ਨੂੰ ਨਾਨਾ ਚਸ ਦਿੰਦੇ। ਇਨ੍ਹਾਂ ਦੇ ਦਰਵਾਜ਼ੇ 'ਤੇ ਤੂੰ ਅਸਾਂ ਨਹੀਂ ਪਿੰਦੇ, ਇਨ੍ਹਾਂ ਦੇ ਦਰਵਾਜ਼ੇ ਦੇ ਮਲਾਇਕ ਸਵਾਲੀਏ, ਇਨ੍ਹਾਂ ਦੇ ਦਰਵਾਜ਼ੇ ਦੇ ਨਬੀ ਸਵਾਲੀਏ। ਇਜਾਜ਼ਤ ਹੈ ਮੈਂ ਜਨਾਬ ਨੂੰ ਕਸੀਦਾ ਸੁਣਾਵਾਂ, ਕਸੀਦਾ ਨਹੀਂ ਦੁਆ ਹੀ ਮਾਮੇ ਜ਼ਮਾਨਾ ਦੀ। ਅੱਜ ਔਖ ਜੇ ਦੌਰ ਹੈ, ਹਰ ਮੋਮਿਨ ਹਰ ਆਜ਼ਾਦਾਰ ਨੂੰ ਚਾਹੀਦਾ ਹੈ ਹਰ ਇਬਾਦਤ ਤੋਂ ਪਹਿਲੇ, ਹਰ ਇਬਾਦਤ ਤੋਂ ਬਾਅਦ ਇਮਾਮੇ ਜ਼ਮਾਨਾ ਦੀ ਦੁਆ ਜ਼ਰੂਰ ਮੰਗੇ। ਪਰੇਸ਼ਾਨ ਆ ਗਏ ਜੀ, ਬਿਸਮਿਲ੍ਲਾ ਸਲਾਮਤ ਰਹੋ, ਸੁਣਾਵਾਂ ਦੁਆ ਸਾਰੇ ਇਮਾਮ। ਕਸਮ ਖੁਦਾ ਮੌਲਾ ਸਭ ਦੀ ਸਦਾ, ਮੌਲਾ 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 ਕਸਮ ਖੁਦਾ ਸਦਾ, ਮੌਲਾ ਕਸਮ ਖੁਦਾ ਮੌਲਾ ਸਭ ਦੀ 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 ਸਦਾ, ਮੌਲਾ ਤੇਰੇ ਬਚੁਨ ਨਿਭਦੇ, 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 ਸਲਾਮਤ ਰਹੋ ਯਾਰ ਯਾਰੀ। ਬਿਸਮਿਲ੍ਲਾ ਵਾਹ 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 ਵਾਹ, ਜ਼ਿੰਦਗੀ ਹੋਈ ਸਲਾਮਤ, ਜ਼ਿੰਦਗੀ ਦਰਾਜ਼ ਹੋਈ। ਇਹ ਹੁਸੈਨ ਬਾਦਸ਼ਾਹ ਦਾ ਘਰ ਹੈ, ਇਹ ਮਜਲਿਸ ਹੁਸੈਨ ਹੈ। ਮੈਂ ਦੁਆ ਮੰਗਦਾ ਖਲਾਂ ਇਮਾਮੇ ਜ਼ਮਾਨਾ ਦੀ, ਜਿਵੇਂ ਸਾਰੇ ਬੈਠੇ ਹੋ ਇੰਨੇ ਰਲ ਕੇ ਇਮਾਮੇ ਜ਼ਮਾਨਾ ਦੇ ਦਰਬਾਰ 'ਚ ਨਾ ਚਲੀਏ, ਤੇ ਮੌਲਾ ਦੇ ਦਰਬਾਰ 'ਚ ਖਲੋ ਕੇ ਦੁਆ ਕਿਹੜੀ ਮੰਗੀਏ। ਜਲਦੀ ਜਲਦੀ ਸੋਹਣਾ ਪੁੱਤਰ ਅਲੀ ਦਾ, ਸਲਾਮਤ ਰਹੋ ਭਾਈ ਸਲਾਮਤ ਰਹੋ, ਜ਼ਿੰਦਗੀਆਂ ਦਰਾਜ਼ ਮਨ ਕਿਵੇਂ ਬਈ। ਜਲਦੀ ਜਲਦੀ ਆਵੇ ਸ਼ਾਲਾ ਸੋਹਣਾ ਪੁੱਤਰ ਅਲੀ ਦਾ, ਜਲਦੀ ਜਲਦੀ ਆਵੇ ਸ਼ਾਲਾ ਸੋਹਣਾ ਪੁੱਤਰ ਅਲੀ ਦਾ, ਅੱਖੀਆਂ ਤੇਰੇ ਸਨਵੇ ਬਾਰਵਨੂਰ ਜਲੀ ਦਾ, ਅੱਖੀਆਂ ਤਾਰੇ ਜਨਵੇ ਗਣਗੀਤ ਬਾਰਵਨੂਰ ਜਲੀ ਦਾ, ਨਰਸਾ ਮੌਲਾ
ਜ਼ਿੰਦਗੀ ਦਰਾਜ਼ ਹੋਵੇ। ਅੱਗੇ ਤੋਂ ਦੁਆ ਸਾਰਿਆਂ ਰਲ ਕੇ ਮੰਗੀ, ਮੈਂ ਜੋ ਹੁਸੈਨ ਬਾਦਸ਼ਾਹ ਦਾ ਨੌਕਰ ਹਾਂ, 24 ਘੰਟੇ ਹੁਸੈਨ ਦੇ ਦਰਵਾਜ਼ੇ ਦੀ ਨੌਕਰੀ ਕਰੇ ਦਾ, ਅਤੇ ਮੇਰੇ ਨਾਲ ਤਾਂ ਹੱਕ ਬਣਦਾ ਹੈ, ਮੈਂ ਇੱਕ ਅਲੈਦਾ ਜੀ ਦੁਆ ਮੰਗਾਂ ਜਿਹੜੀ ਕਈ ਨਾਲ ਹੀ ਨਾ ਰਲੇ। ਸਾਰ ਚਾਹੋ ਤੇ ਮੇਰੇ ਪਾਸ ਵੇਖੋ, ਆਪਣੀ ਦੁਆ ਸੁਣਾਵਾਂ। ਦਿਲ ਵਿੱਚ ਅਲੀ ਜੀ ਮਿਲਾ ਕੋਈ ਨਹੀਂ, ਓਹ ਲਾਲੀ ਛੱਡਾ
کمی رلائے والحرامی جو ہوں گلا کوئی نہیں سلامت زندگی دراز ہوئے شیر و سناوا حلالی موالی دے ہاں ٹھر ون چونکہ رسول دا فرمان ہے میرا بھرا علی حرامی اور حلالی دی پہچان ہے ایویں گل مڑو ذکر ذکر نہیں او عبادت عبادت نہیں جس حسنین دے بابے دے ذکر نہ ہو سار جاؤ تے میں جناب نو شیر سناوا تو جو ہر سال کا سن حالیا کالی چکر مرے دلا کیا آخیا ہے میری لاش نہ چاہ میں اکبر نہیں ہوتا عباس نے رویا لوایا او میں نے دریا جی ٹیک کے تلیا تے اکبر آنکھا واہ بھائی واہ واہ بھائی واہ بسم اللہ کراں بسم اللہ کراں سلامت رہو دیہات کوئی نہیں تو تھکا ہویا زہرا جی نہ کر جی نہ کر جی لکھ فری بڑا میں بسم اللہ کر ہاتھ کوئی نہیں تو تھکا بڑا اوکھایا عباس دی لاش تے سر چاک جھولی چ پایا چہرے تے بہت سارے گیا تے مینو دیکھ میں کہنا غریب عباس رو گیا دا سردار میری اکھاں صاف کر میں ویکھاں غریب کیویں ہوندے امام نے اکھاں صاف کیتیاں نغازی دی دید سردار دے چہرے تے پئی راج رن تے رو گیا دا سردار میرے سارے کھا گئے میرے منہ تے کھا گئے میں تاں گھوڑے تو چڑھیا اے دسا تیرے منہ تے دھوڑ کیوں ہے شبیر ہو گیا تھا عباس تو ایک دفعہ چڑھے میں خیمیاں تو لائے کے تیری لاش تھی جھڑدا بسم اللہ کراں میں بسم اللہ کراں میں بسم اللہ کراں
ਜਿਵੇਂ ਜੋ ਸਾਰ ਝੋਲੀਆਂ ਚ ਲਈ ਬੈਠਾ ਏ ਚਿਹਰੇ ਤੇ ਬਹੁਤ ਸਾਰੇ ਅੱਗਿਆ ਤਾਂ ਕਈ ਅਸਰਤ ਹੋਵੀ ਤਕਰੀਬਾਂ ਦੇ ਰਹੀ ਮੇਰੀ ਆਖਰੀ ਹਸਰਤ ਮੈਂ ਤੇਰੇ ਕਦਮਾਂ ਚ ਬੋਸਾ ਦੇਵਾਂ ਸ਼ਬੀਰ ਰੋ ਗਿਆ ਦਾ ਮੇਰੇ ਹੱਥ ਚੁੰਮਿਆ ਮੇਰਾ ਮੂੰਹ ਚੁੰਮਿਆ ਹਾਜ਼ੀ ਰੋ ਗਿਆ ਦਾ ਉੱਥੇ ਕਿਵੇਂ ਚੁੰਮਾ ਜਿੱਥੇ ਤੈਨੂੰ ਜ਼ੈਨਬ ਚੁੰਮਦੀ ਹੈ ਓਏ ਉੱਥੇ ਕਿਵੇਂ ਬੋਸੇ ਦੇਵਾ ਜਿੱਥੇ ਤੈਨੂੰ ਭੀਣੀ ਬੋਸੇ ਨੇ ਆਖਰੀ ਬਾਰ ਮੈਨੂੰ ਵਿਰਾਸ ਰੋ ਗਿਆ ਦਈਆ ਗੱਲ ਮਨ ਮਾਮਣੀ ਆਇਆ ਤਾਂ ਮੈਨੂੰ ਮਦੀਨੇ ਦੱਸਿਆ ਮੰਮਾ ਤੂੰ ਪੁੱਛਿਆ ਵਾ ਸ਼ਬੀਰ ਹੋ ਗਿਆ ਦਰਵਾ ਨਹੀਂ ਮੇਰੀ ਅੰਗਲੀ ਦੇ ਦਰਮਿਆਨ ਵੇਖ ਅੱਬਾਸ ਡਿੱਠਾ ਬਤੂਲ ਦੀ ਹਵੇਲੀਏ ਦੋ ਮਜ਼ਦੂਰਾਂ ਦਾ ਇੱਕ ਮਸਲੇ ਤੇ ਬੈਠੀਏ ਇੱਕ ਮਿੱਟੀ ਤੇ ਬੈਠੀਏ ਗਾਜ਼ੀਆਂ ਦਾ ਕੌਣ ਮਜ਼ਦੂਰਾਂ ਸ਼ਬੀਰ ਹੋ ਗਿਆ ਦਾ ਜਿਹੜੀ ਮਸਲੇ ਤੇ ਬੈਠੀ ਹੈ ਤੇਰੀ ਮਾਏ ਜਿਹੜੀ ਮਿੱਟੀ ਤੇ ਬੈਠੀ ਹੈ ਮੇਰੀ ਮਾਏ ਤੇਰੀ ਮਾਂ ਨੂੰ ਆਦੀ ਬੈਠੀਏ ਆਪਣੇ ਪੁੱਤ ਨੂੰ ਆਖ ਮੇਰੇ ਪੁੱਤ ਨੂੰ ਫਿਰਾ ਸੱਦੇ ਉਸਨੇ ਅੱਕਲ ਮਾਰ ਗਿਆ ਤਾਂ